Hello guys, how are you all out there? ਇਹ ਵੀਡੀਓ ਜੀ ਓਨਲੀ ਐਕਸਕਲੂਸਿਵਲੀ ਫॉर ਮੇਰੇ ਸਟੂਡੈਂਟ ਬ੍ਰਦਰਸ ਐਂਡ ਸਿਸਟਰਸ ਵਾਸਤੇ ਜਿਹੜੇ ਕਿ ਘਰ ਲੱਭ ਰਹੇ ਹੈ ਲੀਜ਼ ਤੇ ਘਰ ਨਹੀਂ ਲੱਭ ਰਹੇ ਐਂਡ ਦੇ ਡੋਂਟ ਨੋ ਵੇਅਰ ਟੂ ਗੋ। ਕੋਈ ਤੁਹਾਨੂੰ ਗਾਈਡ ਨਹੀਂ ਕਰ ਰਿਹਾ, ਕੋਈ ਤੁਹਾਨੂੰ ਹੈਲਪ ਨਹੀਂ ਮਿਲ ਰਹੀ, ਰੀਅਲ estate ਵੱਲੋਂ ਕੋਈ ਐਡਵਾਈਸ ਨਹੀਂ ਮਿਲ ਰਹੀ। ਸੋ ਯੂ ਕੈਨ ਗਿਵ ਮੀ ਅ ਕਾਲ ਬੈਕ ਐਨੀ ਟਾਈਮ ਫॉर ਆਲ ਦ ਫ੍ਰੀ ਐਡਵਾਈਸਿਸ ਸਪੋਰਟ ਐਨੀਵੇ। ਐਂਡ ਜੇ ਤੁਸੀਂ ਔਰ ਜੌਬਸ ਕਰਕੇ ਵੀ ਥੱਕ ਚੁੱਕੇ ਹੋ ਫੈਕਟਰੀਜ਼ ਦੇ ਵਿੱਚ, ਵੇਅਰ ਹਾਊਸਿਸ ਦੇ ਵਿੱਚ, ਐਂਡ ਤੁਹਾਡੇ ਕੋਲ ਥੋੜੀ ਬਹੁਤ ਜਮ੍ਹਾਂ ਪੂੰਜੀ ਹੈ, ਸੇਵਿੰਗਸ ਹੈਗੀ, ਐਂਡ ਯੂ ਲੁਕਿੰਗ ਫॉर ਸਮ ਕਾਈਂਡ ਆਫ ਬਿਜ਼ਨਸ, ਡੂ ਗਿਵ ਮੀ ਅ ਕਾਲ ਬੈਕ ਫॉर ਦੈਟ ਐਜ਼ ਵੈਲ ਬਿਕਾਜ਼ ਸਾਡੇ ਕੋਲ ਬਹੁਤ ਲਿਸਟਿੰਗਸ ਹੈ ਜੀ ਐਕਸਕਲੂਸਿਵ ਜਿਹੜੀਆਂ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੇਟ ਕਰ ਰਹੀਆਂ ਕਿ ਸਾਨੂੰ ਖਰੀਦ ਲਓ। ਸੋ ਦਿਸ ਇਜ਼ ਅ ਟਾਈਮ ਜੇ ਤੁਸੀਂ ਚਾਹੁੰਦੇ ਹੋ ਕੋਈ ਬਿਜ਼ਨਸ ਖਰੀਦਣਾ ਛੋਟਾ ਮੋਟਾ ਐਂਡ ਬਿਕਮ ਸੈਲਫ employed, give me a call back for that as well. I'll be more than happy to help you out with that. My number is 647-987-3500. My name is KB, your brother, only your brother. Thank you.